ਸ਼ਸਤਰਾਂ ਦੀ ਗੱਲ ਹੈ, ਉਹ ਜਿਹੜੇ ਕਲਗੀ ਦੀ ਗੱਲ ਹੈ, ਉਹ ਹੁਣ ਜਿਹੜੇ ਤਿੰਨ ਜਿਹੜੀਆਂ ਮਤਲਬ ਕਿ ਬਾਕੀ ਸਾਰੇ ਗੁਰੂਆਂ ਦੀ ਇੱਕ ਇੱਕ ਇਸਤਰੀ ਦਿਖਾਈ ਹੈ, ਜਿਹੜੇ ਤਿੰਨ ਦੋ ਹੀ ਗੁਰੂ ਸ਼ਸਤਰਧਾਰੀ ਜ਼ਿਆਦਾ ਦਿਖਾਏ, ਘੋੜਾ ਜਾਂ ਸ਼ਿਕਾਰ ਜਾਂ ਮਤਲਬ ਕਿ ਉਹਨਾਂ ਨਾਲ ਹੀ ਤਿੰਨ ਤਿੰਨ ਸ਼ਾਦੀਆਂ ਜੋੜੀਆਂ ਹੋਈਆਂ ਨੇ। ਰਾਜੇ ਜੋਗੀ ਨੇ ਫਿਰ ਰਾਜੇ ਜੋਗੀ ਨੇ ਰਾਜੇ ਨੂੰ ਛੂਟ ਛਾੜ ਦੀ ਨੀ ਗੱਲ ਹੈਗੀ ਰਾਜਾ ਯੋਗੀ ਨੇ, ਯਾਨੀ ਉਹ ਜੇ ਇੱਦਾਂ ਕਰਦੇ ਇਹ ਉਹਨਾਂ ਨੇ ਯਾਨੀ ਰਾਜਿਆਂ ਦੇ ਉੱਤੇ ਜਿਹੜਾ ਇਹ ਕਿਸੇ ਕਿਸਮ ਦਾ ਜਿਹੜਾ ਬੈਨ ਹੈ ਇਹਦੇ ਨਾਲ ਧਰਮ ਦਾ ਕੋਈ ਸੰਬੰਧ ਨਹੀਂ ਹੈ। ਸਮਾਜਿਕ ਜਿਹੜੇ ਕਾਨੂੰਨ ਨੇ ਉਹਨਾਂ ਦਾ ਧਰਮ ਨਾਲ ਕਮ ਸੇ ਕਮ ਸਾਡੇ ਵਾਲੇ ਧਰਮ ਨਾਲ ਕੋਈ ਸੰਬੰਧ ਨਹੀਂ। ਸਾਡਾ ਸਮਾਜ ਨੂੰ ਤੋਂ ਵੱਖਰਾ ਕਰਦਾ ਆਦਮੀ ਨੂੰ ਕੱਢਦਾ, ਡਾਰ ਵਿੱਚੋਂ ਮਿਰਗ ਨੂੰ ਵਿਛੋੜਦਾ। ਅਸੀਂ ਅੱਜ ਇਸ ਧਰਮ ਨੂੰ ਮਿਰਗਾਂ ਦੀਆਂ ਡਾਰਾਂ ਬਣਾਉਣ ਵਾਸਤੇ ਇਸਤੇਮਾਲ ਕਰ ਰਹੇ, ਇਹ ਡਾਰ ਚ ਅੱਡ ਕਰਦਾ ਇਹ ਤਾਂ ਨਿਖੇੜਦਾ ਸਮਾਜ ਦੇ ਵਿੱਚ। ਆਦਮੀ ਜੇ ਕਹੋ ਘੱਟ ਘੱਟ ਹੀ ਰਾਮ ਜੀ ਤੇ ਚੜ ਰਹੇ ਹੋ ਕਬੀਰ, ਕਬੀਰ ਜੈ ਮਾਰਗ ਪੰਡਿਤ ਕਹੇ ਪਾਛੀ ਬੜੀ ਵੀਰ, ਉਹ ਵੀ ਡਾਰੇ ਆ ਡਾਰ, ਇਹ ਤਾਂ ਡਾਰ ਵਿੱਚੋਂ ਅੱਡ ਕੱਢਦਾ। ਅਸੀਂ ਅੱਜ ਡਾਰਾਂ ਬਣਾ ਰਹੇ ਹਾਂ, ਅਸੀਂ ਜੋ ਆ ਸਮਾਜ ਹੈ ਸਮਾਜ ਵਿੱਚੋਂ ਅੱਡ ਕੱਢਦਾ। ਭਗਤਾਂ ਤੇ ਸਹਿਸਾਰੀਆਂ ਸਮਾਜ ਦਾ ਸਮਾਜ ਸਹਿਸਾਰ ਸੰਸਾਰ ਨਾਲ ਸਮਾਜ ਦਾ ਸੰਬੰਧ ਹੈ ਕਿ ਨਹੀਂ ਹੈ? ਜਦ ਉਹਦੇ ਨਾਲ ਜੋੜ ਹੀ ਨਹੀਂ ਆਇਆ ਸਮਾਜ ਨਾਲ ਦੇ ਤਾਂ ਤੇ ਸਮਾਜ ਚੋਂ ਅੱਡ ਨਿਕਲੂ ਕਿ ਨਹੀਂ ਨਿਕਲੂ? ਅਸਲ ਸਮਾਜ ਅਸੀਂ ਛੱਡਣਾ ਚਾਹੁੰਦੇ, ਸਿੱਖੀ ਨੂੰ ਜੱਫੇ ਪਾਉਂਦੇ, ਅਸੀਂ ਸਾਰੀ ਸਮਾਜ ਨੂੰ ਸਿੱਖ ਬਣਾਉਣਾ ਚਾਹੁੰਦੇ, ਇਹ ਬਣ ਰਹੀ ਨਹੀਂ ਗੱਲ। ਪਰਸੋਂ ਚੱਲ ਗਈ ਉੱਥੇ ਉਹ ਮੁੰਡਾ ਸੀ ਆਇਆ ਚੁਪਕਾਲ ਸੁਣ ਦੱਸਿਆ ਸੀ ਇਸਤਰੀ ਤੇ ਚੱਲ ਗਈ। ਮੈਂ ਕਿਹਾ ਮੈਨੂੰ ਇਹ ਦੱਸ ਆਦਮੀ ਜਿਹੜਾ ਹੈਗਾ ਇਹ ਸੰਸਾਰ ਨੂੰ ਖਤਮ ਕਰ ਰਿਹਾ ਅਵਤਾਰ ਗੁਰਮੁਖੀ, ਆਹ ਸੰਸਾਰ ਖਤਮ ਕਰਕੇ ਸਾਰੇ ਸੱਚਖੰਡ ਚੱਲੋ, ਕੀ ਗੱਲ ਉੱਤੇ ਇਹ ਹੈ ਨਾ, ਔਰਤ ਜਗਤ ਜਰੂਰੀ ਪੈਦਾ ਕਰ ਰਹੀ ਹੈ ਉਹ ਇਹਨੂੰ ਖਤਮ ਕਰ ਰਿਹਾ। ਦੋਹਾਂ ਦਾ ਹੀ ਮਤਲਬ ਹੈ ਆਪਾਂ ਵਿਰੋਧੀ ਰੋਲ ਹੈ, ਉਹ ਮਾਇਆ ਨਾਲ ਜੋੜ ਰਹੀ ਹੈ, ਮਾਇਆ ਨਾਲ ਤੋੜ ਤੋੜ ਕੇ ਕਹਿੰਦੇ ਸੱਚਾਂ ਨੂੰ ਜਾਓ ਸਕਦੇ ਉਹਦਾ ਰੋਲ ਹੋਰ ਹੈ, ਉਹ ਜਿਉਂਦੇ ਨੂੰ ਮਾਰ ਰਿਹਾ ਇਹ ਮਰੇ ਹੋਏ ਨੂੰ ਜੀਵਨ ਦੇ ਰਹੀ ਹੈ, ਮਰੇ ਹੋਏ ਨੂੰ ਜੀਵਨ ਦੇ ਰਹੀ ਹੈ, ਤੇਰੇ ਤੇ ਜਿਹੜਾ ਮਰਿਆ ਸੀ ਉਸ ਨੂੰ ਜੀਵਨ ਦਿੱਤਾ ਦੁਬਾਰਾ, ਇਹਦਾ ਮਰਿਆ ਨੂੰ ਲਿਆ ਕੇ ਫਿਰ ਸੰਸਾਰ 'ਚ ਫਸਾ ਰਹੀ ਹੈ, ਉਸ ਸੰਸਾਰ ਚੋਂ ਕੱਢ ਕੇ ਸੱਚ ਨੂੰ ਲਿਜਾ ਰਿਹਾ। ਦੁਆ ਦਾ ਮਿਲ ਕੇ ਮੈਂ ਕਰ ਦੋ ਬੰਦ ਕਿਵੇਂ ਕਰ ਦੋ, ਵਿਦਵਾਨ ਨੂੰ ਤਾਂ ਇਹੀ ਨਹੀਂ ਪਤਾ ਵੀ ਧਰਮ ਹੁੰਦਾ ਕੀ ਹੈ, ਧਰਮ ਦਾ ਰੋਲ ਕੀ ਹੈ, ਇਹ ਵੀ ਨਹੀਂ ਪਤਾ ਉਹਨਾਂ ਨੂੰ ਧਰਮ ਦਾ ਕੀ ਰੋਲ ਹੈ, ਪਤਾ ਕਿਸੇ ਨੂੰ ਜੇ ਪਤਾ ਹੀ ਨਹੀਂ ਹੈ ਰੌਲਾ ਕਾਹਦਾ ਪਾਉਂਦਾ ਧਰਮ ਦੇ ਪ੍ਰਤੀ, ਉਹ ਆਦਮੀ ਬੋਲੇ ਜਿਹਨੂੰ ਧਰਮ ਦਾ ਗਿਆਨ ਹੋਵੇ ਧਰਮ ਕੀ ਕਰ ਰਿਹਾ ਹੈ, ਧਰਮ ਕੀ ਕਰ ਰਿਹਾ, ਇਹਦਾ ਰੋਲ ਕੀ ਹੈ ਆਦਮੀ ਦੇ ਪ੍ਰਤੀ। ਇਹ ਕਹਿੰਦੇ ਨੇ ਸਮਾਜਿਕ ਸੁਧਾਰ ਹੈ, ਇਹ ਸਮਾਜਿਕ ਸੁਧਾਰ, ਸਮਾਜ ਸੁਧਾਰ ਨਹੀਂ ਹੈ ਧਰਮ, ਸਮਾਜ ਸੁਧਰਨ ਵਾਲੀ ਚੀਜ਼ ਨਹੀਂ ਕੁੱਤੇ ਦੀ ਪੂਜਾ। ਭਗਤਾਂ ਦੇ ਜਾਲ ਰਾਲੀ ਹੈ,
ਸੰਸਾਰ ਤੋਂ ਵੱਡਾ ਉਹ ਸਮਾਜ ਤਾਂ ਖਤਮ ਕਰਦਾ ਰਿਹਾ ਇਹਨੂੰ ਇਹ ਮਤ ਨੂੰ ਆਉਣ ਨਹੀਂ ਦਿੰਦਾ ਉੱਤੇ ਸਮਾਜ ਹੀ ਖਤਮ ਕਰ ਰਿਹਾ ਇਹ ਮਤ ਨੂੰ ਝੂਠ ਪ੍ਰਧਾਨ ਇਸ ਸਮਾਜ ਦੇ ਵਿੱਚ ਹੈ ਝੂਠ ਦੇ ਖਿਲਾਫ ਝੰਡਾ ਛੁੱਟੀ ਜਾਂਦੀ ਸਮਾਜ ਇਹ ਕਿਉਂਕਿ ਇਹਨੂੰ ਝੂਠ ਵੱਟਿਆ ਸਮਾਜ ਨੂੰ ਸੱਚ ਕੌੜਾ ਕਿਉਂ ਲੱਗਦਾ ਵਿਖਿਆ ਮਿੱਠੀ ਕਿਉਂ ਲੱਗਦੀ ਹੈ ਇਹ ਸਮਾਜ ਤੇ ਫਿੱਟ ਨਹੀਂ ਹੈ ਧਰਮ ਸਮਾਜ ਦਾ ਤਾਂ ਖਰਾਬ ਹੈ ਹਾਂ ਸਮਾਜ ਦੇ ਹੱਕ ਜੋ ਦੂਏ ਧਰਮ ਹੈ ਹਾਂ ਉਹਨੂੰ ਅਸੀਂ ਕਰ ਲਿਆ ਆਹ ਜਿਹੜਾ ਹੁਣ ਅਸੀਂ ਕੀਤਾ ਨਾ ਧਰਮ ਇਹ ਸਮਾਜ ਦੇ ਫਿੱਟ ਕਰਦੇ ਥੋੜ੍ਹਾ ਬਹੁਤਾ ਘੱਟ ਵੱਢ ਕਰਕੇ ਉੱਥੇ ਹੀ ਸਾਨੂੰ ਹੁਣ ਲੜਕਾ ਹੈ ਸਿੱਖ ਕਰਦੇ ਕਿਹਨੇ ਬਾਡੀ ਕੀ ਕਹਿੰਦੀ ਹੈ ਕਰਦੇ ਕਿਹਨੇ ਬਾਡੀ ਕੀ ਕਹਿੰਦੀ ਉੱਧਰ ਤਾਂ ਅਸੀਂ ਉਹਨੂੰ ਸਮਾਜ ਦੇ ਫਿੱਟ ਕਰ ਲਿਆ ਬਾਣੀ ਇਜਾਜ਼ਤ ਨਹੀਂ ਦਿੰਦੀ ਜੋ ਕਰ ਲਿਆ ਜੋ ਕਰ ਲਿਆ ਆਹ ਰੌਲਾ ਹੈ ਇਸ ਗੱਲ ਦਾ ਰੌਲਾ